हेलो, आज असी आए हाँ एक इहो जिहे एमएलए दे घर जिथे आके मैनूं भी थोड़ा जिहा अचंभित लग्या। क्यों? काफ़ी एमएलए दे घर गया मैं, ठीक है, आई बीन टू मैनी प्लेसिस, लेकिन यह थोड़ा जिहा डिफरेंट है क्योंकि ये बहुत सिंपल तरीके नाल रहिंदे ने। यंग जनरेशन, यूथ कह सकते हैं आपां, बाकी डेफिनेशन यूथ दी की है जदों आपां गल करांगे तुहानूं पता लगेगा। देखते हैं किस तरह का माहौल है क्योंकि घर बहुत सिंपल है, नीचे तुहानूं कुकर की सिटी सुन रही होगी, खाना बन रहा है, अपन खुआएंगे नहीं खुआएंगे देखेंगे, पता नहीं की बने। सो वी आर वेटिंग, वेट कर रहे हैं, आएंगे कौन ने, जो आएंगे उदो दसांगे कौन है एमएलए। ये पंजाब का एमएलए है, आम आदमी पार्टी का नवा जिता हुआ एमएलए है, रूरल एरिए का एमएलए है, पता लग गया नहीं, नैक्सट शॉट च दिखावे। सो नाउ वी गॉट द पर्सन, साढ़े नाल वह बंदे ने जिन्हें बारे मैं तुम दसिया सीगा। ए इंटरव्यू नहीं है, सत श्री अकाल सर। सत श्री अकाल। सो ए इंटरव्यू नहीं है सर, ए जस्ट अ फन टॉक, ए ओ गलबात है जिथे तुहानू पता लगूगा कि एक एमएलए की है, कौन है एमएलए, की करता है, किस तरह का एमएलए है। क्योंकि तुहानू मैं जिवें दसिया कि असी आए, मैं पहली बारी, मैं भी बहुत मैंने बहुत अलग जहा लग्या, अजीब कह लो या डिफरेंट कह लो या जिस मर्जी तरह का ले लो, मैं तुम्हें फीलिंग नहीं दस सकता क्योंकि बहुत सिंपल सिस्टम नाल रह रहे हैं। मैं कुछ होर सोच के आया सी, पुराने जिहड़े एमएलए नाल जिन्हां नाल भी मैं मिलिया, जिन्हां नाल भी मैं गल की, बहुत ही डिफरेंट सीगा। जाने एक सर्टन लैवल ऑफ डीसेंसी, एक सर्टन लैवल ऑफ स्टैंडर्ड, एक नॉट स्टैंडर्ड, आपां स्टैंडर्ड कह देने, स्टैंडर्ड नहीं हुंदा, एक सर्टन लैवल ऑफ बार हुंदी है, एक बार सो बार मैंने नहीं दिखी। बहुत ही सिंपल, बहुत अच्छा फील कर रहा। अगर इस तरह के लीडर्स होंगे तो शायद देश का कुछ अच्छा होएगा, पंजाब का अच्छा होएगा, पॉलिटिशियंस का कुछ अच्छा होएगा। आओ गल कर रहे सर। इस तो पहला मैं थोड़े तो क्वेश्चन पूछा, मैं थोड़े तो क्वेश्चन नहीं पूछना चाहता, मैं चाहना कि तुम आप बारे दसो। इंटरव्यू तुम बहुत दिखाई होनगियाँ, बड़ी गलबात हुई होगी सर, यह जी कि चीज़ा ने जिड़िया अमित रतन खुद अपने बारे दसना चाहते हैं कि ये लोगों को नहीं पता, यार मैं ये चीज़ें दसना चाहना, ये करना चाहना। एक अक्सर कभी गल नहीं करी थी, पर हूँ जो कामकारां दी लिस्ट बहुत ज़्यादा लंबी हो गई है, साढ़े रुझेवे भी बहुत बढ़ गया है, तो वो जिहड़ा अमित रतन दे विच वर्कहोलिज्म वाला फैक्टर सीगा, वह इन्ना हाई हो चुका है भी फिर भी अमित रतन का जिहड़ा सोल है, इट इज़ सरवाइविंग वैल, एंड मेरे ख्याल चो फीड जिहड़ी वो चाहिए सी, मैनूं ऐ लगता है भी रेगूलर उस तरह ही मिल रही है। तो कम का नशा है भी, कम करन दा मौका मिलिया, गुरु साहब की बख्शिश हुई है, दिन रात मेहनत कर रहे हैं, लोगों में जा रहे हैं, लोगों की समस्यावां सुन रहे हैं, जितों तक भी हो सकता वध तो वध मसलियां दे हल कढ़न की कोशिश करी दी है, तुरंत फैसले लई दे है, ते जो काम करीदा ते उहदे नाल जिहड़ी एनर्जी मिलती है, एक आत्मा नूं एक सोल नूं जिहड़ी एनर्जी चाहीदी हुंदी है वह मिलती है, तो वो कभी सोचा नहीं सी भी वो जिहड़ी सोल की भुख है वो लगता सी शायद मिट जूगी भी जो मेहनत करदे हो तुसीं अचीव कर लैंदे हो, पर वो सोल की भुख होर काम मंगदी। फैमिली नूं टाइम दे पा रहे हो? नहीं दे पा रहे, अजकल नहीं दे पा रहे, बिल्कुल काफ़ी कटिया हुआ टाइम, बट ठीक है, समा आया जो मौका मिलेगा बिचों भी इन्हों भी देंगे टाइम। सो सर दे वाइफ सर दे नाल नहीं रह रहे क्योंकि वह भी गवर्नमेंट सर्वेंट ने, जान दे उन्होंने बारे सर प्लीज। वाइफ पुलिस ऑफिसर है जी, तो डी आई जी रैंक विच ने, ते पोस्टेड ने दिल्ली, तो आते रहते अक्सर, तो हफ्ते तीन चार दिन असी इकट्ठे होंगे हैं चंडीगढ़। ओ आने में तुसी जाने हो? मैं कई बारी मेरा भी जाना होंदा दिल्ली, ते मोस्ट ऑफ द टाइम शी कम्स बैक होम क्योंकि बच्चे चंडीगढ़ ही ने, ते दैट इज हाउ इट इज। ओके, कितने बच्चे हैं सर अपने? दो बच्चे ने जी, दो बेटा बेटी। सो मिस करदे ने फादर नु? हां पूरा पूरा कॉल करदे ने भी किने किने दिन हो गए, तो चल ही जांदा, करी जांदे मेहनत कर रहे। उहनां दा है इंटरेस्ट पॉलिटिक्स दे विच? They are too small. I don't think so they can understand what politics is. Maybe
ਇਹ ਅੰਦਰੋਂ ਹੀ ਆਉਂਦਾ ਹੈ ਜਜ਼ਬਾ, ਇਹ ਕੋਈ ਪੈਦਾ ਨਹੀਂ ਕਰ ਸਕਦਾ। ਨਹੀਂ, ਇੱਕ ਤਾਂ ਇਹ ਹੁੰਦਾ ਕਿ ਪੋਲੀਟਿਕਸ ਦੇ ਵਿੱਚ ਜਿਵੇਂ ਜਨਰਲੀ ਟ੍ਰੈਡੀਸ਼ਨਲੀ ਕਹਿੰਦੇ ਆ ਪੋਲੀਟੀਸ਼ੀਅਨ ਫੈਮਿਲੀ, ਉਵੇਂ ਨਹੀਂ। ਇੱਕ ਹੁੰਦਾ ਬੱਚਿਆਂ ਨੂੰ ਪਤਾ ਹੁੰਦਾ ਕਿ ਯਾਰ ਮੇਰੇ ਫਾਦਰ MLA ਨੇ, ਕੁਛ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਜਾਂ ਭਾਸ਼ਣ ਦਿੰਦੇ ਨੇ ਜਾਂ ਵਟਐਵਰ, ਮਤਲਬ ਜੋ ਵੀ ਇੱਕ। ਐਕਚੁਅਲੀ ਮੇਰੇ ਬੱਚਿਆਂ ਨੇ ਨਾ ਜੀ, ਮੇਰੇ MLA ਬਣਨ ਤੋਂ ਪਹਿਲਾਂ ਉਹਨਾਂ ਦੀ ਮਾਂ ਵੱਡੀ ਅਫਸਰ ਸੀ, ਉਹਨਾਂ ਨੇ ਉਹ ਅਫਸਰੀ ਵੀ ਦੇਖੀ ਹੈ ਤੇ ਹੁਣ MLAship ਵੀ ਦੇਖ ਰਹੇ ਨੇ। ਤਾਂ ਮੈਨੂੰ ਲੱਗਦਾ ਵੀ ਇਟ ਵਿਲ ਟੇਕ ਟਾਈਮ ਫੋਰ ਦੈਮ ਟੂ ਡਿਸਾਈਡ ਕਿ ਸਰਵਿਸਿਜ਼ ਆਰ ਦੇ ਵਾਂਟ ਟੂ ਗੋ ਇਨਟੂ ਸਰਵਿਸਿਜ਼ ਔਰ ਦੇ ਵਾਂਟ ਟੂ ਗੋ ਇਨਟੂ ਪੋਲਿਟਿਕਸ ਮੇਬੀ। ਤਾਂ ਮੈਂ ਬੋਰਨ ਪੋਲੀਟੀਸ਼ੀਅਨ ਨਹੀਂ ਹੈ, ਮੇਰੇ ਪਰਿਵਾਰ 'ਚ ਕੋਈ ਪੋਲੀਟੀਸ਼ੀਅਨ ਨਹੀਂ ਹੈ। ਇਹ ਤਾਂ ਬਾਬਾ ਜੀ ਦੀ ਬਖਸ਼ਿਸ਼ ਹੋਈ ਹੈ, ਗੁਰੂ ਸਾਹਿਬ ਦੀ ਮਿਹਰ ਹੋਈ ਹੈ ਅਤੇ ਮੈਨੂੰ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ ਔਰ ਮੇਰੇ ਇਲਾਕੇ ਦੇ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਦਿਖਾਇਆ, ਬਹੁਤ ਵੱਡੀ ਇਹ ਗੱਲ ਹੈ। ਤੁਸੀਂ ਇਲੈਕਸ਼ਨ ਲੜੇ ਪਹਿਲਾਂ ਅਕਾਲੀ ਦਲ ਤੋਂ ਫੈਮ ਰਾਈਟ, ਰਾਈਟ, ਉਸ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਤੋਂ ਲੜੇ, ਇਹਨਾਂ ਦੋਨਾਂ ਦੇ ਬਾਅਦ 'ਚ ਆਵਾਂਗੇ। ਇੱਕ ਗੱਲ ਦੱਸੋ, ਕਿਉਂ ਇਹ ਹਲਕਾ, ਕੋਈ ਹੋਰ ਹਲਕਾ ਕਿਉਂ ਨਹੀਂ? ਦੇਖੋ, ਬਠਿੰਡਾ ਦਿਹਾਤੀ ਦੇ ਵਿੱਚ ਜਿਹੜਾ ਸਭ ਤੋਂ ਵੱਡੇ ਪਿੰਡਾਂ ਵਿੱਚੋਂ ਇੱਕ ਪਿੰਡ ਹੈ ਕੋਟਫੱਤਾ, ਮੇਰੀ ਜਿਹੜੀ ਜੜ ਇਸ ਪਿੰਡ ਦੀ ਜੜ ਹੈ। ਅਤੇ ਇਹ ਜਿਹੜਾ ਪੋਲੀਟਿਕਸ ਵਾਲਾ ਸਿਸਟਮ ਹੈ, ਇਹ ਕਿਤੇ ਨਾ ਕਿਤੇ ਇਹ ਰੂਟਸ ਨਾਲ ਕਨੈਕਟਡ ਹੈਗਾ। ਤਾਂ ਮੈਨੂੰ ਮੌਕਾ ਮਿਲਿਆ ਜਦੋਂ ਅਤੇ ਆਪਦੇ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ, ਕੋਟਫੱਤੇ ਦੇ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ, ਅਤੇ ਉਸ ਗੱਲ ਨਾਲ ਬਹੁਤ ਫਰਕ ਪੈਂਦਾ। ਤਾਂ ਹੀ ਉਹ ਪੋਲੀਟੀਕਲ ਪਾਰਟੀਜ਼ ਚਾਹੁੰਦੀਆਂ ਨੇ ਵੀ ਉਸ ਇਲਾਕੇ ਦੇ ਬੰਦਾ ਹੀ ਹੋਵੇ। ਤਾਂ ਸ਼ਾਇਦ ਇਹੀ ਕਾਰਨ ਰਿਹਾ ਵੀ ਮੈਨੂੰ ਇੱਥੋਂ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ। ਹਾਓ ਲਾਸਟ ਯੋਰ ਲਾਸਟ ਪਾਰਟੀ, ਜਿਹੜੀ ਤੁਹਾਡੀ ਲਾਸਟ ਪਾਰਟੀ ਸੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਵਰਸਿਸ ਆਮ ਆਦਮੀ ਪਾਰਟੀ, ਕੀ ਡਿਫਰੈਂਟ ਹੈ, ਕੀ ਤੁਹਾਨੂੰ ਡਿਫਰੈਂਸ ਲੱਗਦਾ? ਆਲਦੋ ਤੁਸੀਂ ਲਾਸਟ ਟਾਈਮ ਆਈ ਥਿੰਕ ਤੁਸੀਂ ਯੂ ਵਰ ਨੋਟ ਏਬਲ ਟੂ ਵਿਨ, ਤੁਸੀਂ ਨਹੀਂ ਜਿੱਤੇ ਸੀ, ਲੇਕਿਨ ਫਿਰ ਵੀ ਪਾਰਟੀ ਕਲਚਰ 'ਚ ਕਿੰਨਾ ਕੁ ਫਰਕ ਹੈ? ਦੇਖੋ, ਪਾਰਟੀ ਕਲਚਰ 'ਚ ਬਹੁਤ ਜ਼ਿਆਦਾ ਫਰਕ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕੋਈ PA ਰਾਜ ਨਹੀਂ ਹੈ, ਕੋਈ ਤੁਹਾਨੂੰ ਕੰਡੀਸ਼ਨਸ ਨਹੀਂ ਹੈ, ਤੁਸੀਂ ਖੁੱਲ੍ਹ ਕੇ ਆਪਦੇ ਆਪ ਨੂੰ ਐਕਸਪ੍ਰੈਸ ਕਰ ਸਕਦੇ ਹੋ। ਇੱਕ ਡੈਮੋਕਰੈਟਿਕ ਵੇ ਨਾਲ ਤੁਸੀਂ ਚੁਣ ਕੇ ਆਏ ਹੋ ਔਰ ਡੈਮੋਕਰੈਟਿਕ ਤਰੀਕੇ ਨਾਲ ਤੁਸੀਂ ਆਪਦੇ ਸਿਸਟਮ ਚਲਾਉਂਦੇ ਹੋ। ਜਿਹੜੀਆਂ ਤੁਸੀਂ ਸਿਸਟਮ ਚਲਾਉਣ ਦੀ ਗੱਲ ਕਰਦੇ ਹੋ ਕਿ ਆਪਦਾ ਹਲਕਾ ਚਲਾਉਂਦੇ ਹੋ ਜਾਂ ਉੱਪਰ ਜਿਹੜੀਆਂ ਗੱਲਾਂ ਹੁੰਦੀਆਂ ਨੇ? ਆਪਦਾ ਹਲਕਾ ਵੀ ਚਲਾਉਂਦੇ ਹਾਂ ਅਤੇ ਆਪਦੇ ਆਪ ਨੂੰ ਜਦੋਂ ਆਪਦੇ ਸੀਨੀਅਰਸ ਕੋਲ ਜਾ ਕੇ ਰੀਪ੍ਰਜੈਂਟ ਕਰਨ ਦੀ ਗੱਲ ਹੁੰਦੀ ਹੈ, ਮੈਂ ਉਹਦੀ ਵੀ ਗੱਲ ਕਰ ਰਿਹਾ। ਮੇਰੇ ਸੀਨੀਅਰਸ ਨਾਲ ਜਦੋਂ ਮੈਂ CM ਸਾਹਿਬ ਨਾਲ ਗੱਲ ਕਰਦਾ, ਮੈਂ ਕੋਈ ਪ੍ਰੋਜੈਕਟ ਲੈ ਕੇ ਜਾਂਦਾ, ਕੋਈ ਪ੍ਰਪੋਜ਼ਲ ਲੈ ਕੇ ਜਾਂਦਾ, ਤਾਂ ਇਟ ਇਜ਼ ਕੰਫਰਟੇਬਲ ਫੋਰ ਮੀ ਟੂ ਰੀਪ੍ਰਜੈਂਟ ਦੇਅਰ। ਬਟ ਇਹ ਚੀਜ਼ਾਂ ਅਕਾਲੀ ਦਲ 'ਚ ਨਹੀਂ ਸੀ, ਅਕਾਲੀ ਦਲ ਮੇਬੀ ਸ਼ਾਇਦ ਰਵਾਇਤੀ ਪਾਰਟੀਆਂ 'ਚ ਇਹ ਚੀਜ਼ਾਂ ਨਹੀਂ ਸੀਗੀਆਂ, ਤਾਂ ਹੀ ਉਹਨਾਂ ਨੂੰ ਇੰਨੀ ਵੱਡੀ ਹਾਰ ਦਾ ਸਾਹਮਣਾ ਹੁਣ ਕਰਨਾ ਪਿਆ। ਪਿਛਲੇ 6-7 ਮਹੀਨੇ ਜਿਹੜੀ ਸਰਕਾਰ ਦਾ ਟਾਈਮ ਰਿਹਾ, 6-7 ਇਨ ਬਿਟਵੀਨ 6-7 ਮੰਥਸ, ਦੋ ਬਿਗੇਸਟ ਅਚੀਵਮੈਂਟਸ ਐਂਡ ਟੂ ਨੋਨ ਅਚੀਵਮੈਂਟਸ, ਤੁਸੀਂ ਕਹੋਗੇ ਨੋਨ ਅਚੀਵਰ ਹੈ, ਕੰਮ ਨਹੀਂ ਹੋਇਆ ਜਾਂ ਰੁਕ ਗਿਆ ਜਾਂ ਗਲਤੀ ਹੋਈ, ਕੀ ਲੱਗਦਾ ਤੁਹਾਨੂੰ? ਐਸ ਪਰ ਆਈ ਐਮ ਟਾਕਿੰਗ ਅਬਾਊਟ ਪੰਜਾਬ ਗਵਰਨਮੈਂਟ, ਪੰਜਾਬ ਗਵਰਨਮੈਂਟ ਦੀ ਗੱਲ। ਇਟ ਇਜ਼ ਟੂ ਅਰਲੀ ਟੂ ਐਨਲਾਈਜ਼। ਪਿਛਲੇ 7 ਮਹੀਨੇ ਕੁਝ ਨਹੀਂ, ਇਟਸ ਸੀ ਨਥਿੰਗ ਇਜ਼ ਟੂ ਅਰਲੀ ਐਂਡ ਨਥਿੰਗ ਇਜ਼ ਟੂ ਲੇਟ। ਐਨੀਵੇਜ਼, ਜੇ ਤੁਸੀਂ ਕਹਿੰਦੇ ਹੋ ਅਚੀਵਮੈਂਟਸ ਦੇ ਵਿੱਚ ਜਿਹੜਾ ਫੰਡ ਐਲੋਕੇਸ਼ਨ ਸੀਗਾ, ਤਾਂ ਕਿੱਦਾਂ ਕੀਤਾ ਸੀ, ਹਾਊ ਵੀ ਮੈਨੇਜਡ ਦੀ ਹੋਲ 15th ਜਿਹੜਾ ਵਿੱਤ ਕਮਿਸ਼ਨ ਸੀਗਾ, ਉਹਦਾ ਜਿਹੜਾ ਫੰਡ ਐਲੋਕੇਸ਼ਨ ਸੀਗਾ ਉਹਨੂੰ ਫੋਕਸ ਕਰਕੇ, ਸਿਰਫ ਡਰਿੰਕਿੰਗ ਵਾਟਰ 'ਤੇ ਫੋਕਸ ਕਰਕੇ, ਅਤੇ ਉਹ ਡਰਿੰਕਿੰਗ ਵਾਟਰ ਦੇ ਸਾਰੇ 64 ਪਿੰਡਾਂ ਦੇ ਵਾਟਰ ਵਰਕਸ ਨੂੰ ਚੱਕ ਕੇ ਸਾਰਿਆਂ ਦਾ ਸਰਵੇ ਕਰਾ ਕੇ ਸਾਰਿਆਂ ਦੀ ਰਿਪੇਅਰ ਮੇਨਟੇਨੈਂਸ ਐਜ਼ ਵੈਲ ਐਜ਼ ਉਹਨਾਂ ਦੀ ਫੰਕਸ਼ਨਿੰਗ ਠੀਕ ਕੀਤੀ ਗਈ। ਪ੍ਰਾਈਮਰੀ ਏਜੰਡਾ ਵਾਸ ਗਿਵਿੰਗ ਕੁਆਲਿਟੀ ਡਰਿੰਕਿੰਗ ਵਾਟਰ ਟੂ ਆਲ ਦ ਪੀਪਲ ਇਨ ਮਾਈ ਕੋਨਸਟੀਚੂਐਂਸੀ। ਓਕੇ, ਸੋ ਦਿਸ ਇਜ਼ ਯੋਰ ਕੋਨ, ਤੁਸੀਂ ਆਪ ਦੀ ਕੋਨਸਟੀਚੂਐਂਸੀ ਦੀ ਗੱਲ ਕਰ ਰਹੇ ਹੋ। ਓਕੇ ਓਕੇ, ਠੀਕ ਹੈ, ਸੋ ਮੈਂ ਆਪਣੀ ਗੱਲ ਕਰਾਂਗਾ, ਬਰਿੰਡਾ ਦੇ ਆਤੀ, ਠੀਕ ਹੈ, ਗੁੱਡ। ਸੋ ਦਿਸ ਇਜ਼ ਵਾਟ ਆਈ ਫੈਲਟ ਐਂਡ ਦਿਸ ਇਜ਼ ਵਾਟ ਆਈ ਫੀਲ ਆਈ ਹੈਵ ਅਚੀਵਡ। ਨੈਗੇਟਿਵ ਜਨਰਲੀ ਜ਼ਿਆਦਾ ਕੁਛ ਹੈ ਨਹੀਂ, ਨੈਗੇਟਿਵ ਮੈਨੂੰ ਕੁਛ ਲੱਗਦਾ ਨਹੀਂ ਹੈ। ਬਟ ਕਈ ਵਾਰੀ ਐਂ ਲੱਗਦਾ ਵੀ ਕੁਛ ਪਿੰਡਾਂ ਨੂੰ ਸ਼ਾਇਦ ਘੱਟ ਸਮਾਂ ਦੇ ਪਾਇਆ ਬਾਕੀਆਂ ਨਾਲੋਂ। ਓਕੇ, ਅਤੇ ਉੱਧਰ ਤਾਂ ਉਹ ਮੇਬੀ ਸ਼ਾਇਦ ਕੋਈ ਨੈਗੇਟਿਵ ਹੋਵੇ ਵੀ ਉਹ ਪੰਜ ਚਾਰ ਪਿੰਡਾਂ ਦੀ ਪੋਕਿਟ ਰਹਿ ਗਈ, ਇੱਕ ਸਾਈਡ ਵਾਲੀ, ਉੱਪਰ ਵਾਲੀ, ਡੱਬ ਵਾਲੀ ਰੋਡ ਵਾਲੀ, ਉਹ ਹੋ ਸਕਦਾ। ਅਦਰਵਾਈਜ਼ ਨਥਿੰਗ ਨੈਗੇਟਿਵ। ਨਾ, ਇਟਸ ਨਾਟ ਅਬਾਊਟ ਨੈਗੇਟਿਵ, ਸੋ ਮਾਈ ਪੁਆਇੰਟ ਇਜ਼ ਨਾਟ ਨੈਗੇਟਿਵ, ਮੈਂ ਨੈਗੇਟਿਵ ਉਸ ਤਰ੍ਹਾਂ ਦੀ ਨੈਗੇਟਿਵ ਨਹੀਂ ਗੱਲ ਕਰ ਰਿਹਾ, ਮੈਂ ਉਹ ਕਹਿ ਰਿਹਾ ਕਿ ਕਈ ਵਾਰ ਨਾ ਮਲਾਲ ਹੁੰਦਾ ਕਿ ਯਾਰ ਮੈਂ ਇਹ ਪਹਿਲਾਂ ਕਰਨਾ ਸੀ
पर हो नहीं पाया, अगे करूंगा। कुछ ऐसी चीज है कि दो यार कि नहीं यार दो चीज ठीक नहीं है, या मैं या कुछ किया करण अच्छा जा रहा है पर हो नहीं पाया, होता ना कि आप करना कुछ और चाहते थे रिजल्ट कुछ और निकलिया, कुछ उस तरह का कुछ जो तुम्हें लगे होगा कि लोगों ने फीडबैक दिता कि नहीं यार लोगों का फीडबैक ठीक नहीं सी, लोगों ने यार लोगों को पसंद नहीं आया ये चीज। मे बी मैं जिहड़ा अपना डबल ई रोड का नैशनल हाईवे बन रहा है उहदे विच जिहड़ी समस्या चल रही सी, जिहड़ी जमीन जिन्हां दी आई सी उह उहनां दा डिस्प्यूट सी सरकार नाल भी सानूं सही मुआवजा नहीं मिलिया, तां मैं चाहुंदा सी भी सारे जने आर्बिट्रेटर कोल जा के ते उत्थे फैसला हो जांदा, बट समाओ बहुत सारे लोग गए नहीं, ਉਹ ਉਲਝ ਗਿਆ ਮਸਲਾ, ਹੁਣ ਸ਼ਾਇਦ ਸੁਲਝਾਉਣ ਦੀ ਫਿਰ ਕੋਸ਼ਿਸ਼ ਕੀਤੀ ਗਈ ਹੈ, ਤਾਂ ਮੇ ਬੀ ਆਈ ਕੁਡ ਹੈਵ ਹੈਂਡਲਡ ਇਟ ਬੈਟਰ। ਸੋ ਦੈਟ ਵਾਸ ਦ ਵਨ ਪੁਆਇੰਟ। ਓਕੇ ਵਾਟ ਓਕੇ ਕਿਹੜਾ ਚੈਲੰਜ ਹੈ, ਸੋ ਕਿਸ ਤਰ੍ਹਾਂ ਦਾ ਕੋਈ ਇਹੋ ਜਿਹਾ ਚੈਲੰਜ ਜਿਹੜਾ ਤੁਹਾਨੂੰ ਆ ਰਿਹਾ ਹੋਵੇ ਇਸ ਟਾਈਮ ਕਿ ਯਾਰ ਮੈਂ ਯਾਰ ਆਹ ਚੈਲੰਜਸ ਬਹੁਤ ਜ਼ਿਆਦਾ ਮੇਰੇ ਏਰੀਏ ਦੇ ਵਿੱਚ ਟਿਪਿਕਲੀ ਮੇਰੇ ਏਰੀਏ ਦੇ ਵਿੱਚ ਆਹ ਚੈਲੰਜ ਮੈਂ ਨਹੀਂ ਕਰ ਪਾ ਰਿਹਾ, ਯਾਰ ਇਹ ਚੈਲੰਜ ਬਹੁਤ ਵੱਡਾ ਹੈ ਜਿਹਨੂੰ ਮੈਂ ਹੋ ਸਕਦਾ ਆਉਣ ਵਾਲੇ ਸਾਲ ਦੋ ਸਾਲ 'ਚ ਹੱਲ ਕਰ ਲਾਂ, ਲੇਕਿਨ ਹਲੇ ਨਹੀਂ ਕਰ ਪਾ ਰਿਹਾ। ਦੇਖੋ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਤਾਂ ਨਸ਼ੇ ਦਾ ਹੈ, ਔਰ ਉਹ ਸਾਡੇ ਇਲਾਕੇ 'ਚ ਵੀ ਹੈ, ਅਸੀਂ ਉਹ ਅੱਜ ਦੀ ਡੇਟ ਦੇ ਵਿੱਚ ਤਾਂ ਕੁਛ ਨਹੀਂ ਕਰ ਪਾ ਰਹੇ ਉਹਦੇ 'ਚ, ਬਹੁਤ ਸਲੋ ਪੇਸ ਹੈ, ਜਿਹੜੇ ਲੋਕ ਫੜੇ ਵੀ ਜਾ ਰਹੇ ਨੇ ਉਹ ਛੋਟੇ ਛੋਟੇ ਲੋਕ ਨੇ, ਜਿਹੜਾ ਵੱਡਾ ਸਰਗਣਾ ਹੈ ਉਹ ਹਜੇ ਤੱਕ ਕੋਈ ਬਹੁਤਾ ਵੱਡਾ ਫੜਿਆ ਨਹੀਂ ਗਿਆ, ਤਾਂ ਇਹਦਾ ਮਲਾਲ ਰਹਿੰਦਾ, ਇਹਦਾ ਸ਼ਿਕਵਾ ਰਹਿੰਦਾ, ਉਹ ਸਿਸਟਮ ਨਾਲ ਵੀ ਰਹਿੰਦਾ, ਆਲੇ ਦੁਆਲੇ ਸਾਡੇ ਜਿਹੜੇ ਬਿਊਰੋਕਰੈਟ ਲੌਬੀ ਹੈ ਉਹਨਾਂ ਦਾ ਵੀ ਸਾਡਾ ਸ਼ਿਕਵਾ ਰਹਿੰਦਾ ਵੀ ਇਹ ਕੰਮ ਹੋਣਾ ਚਾਹੀਦਾ। ਅਭੀ ਜੀ ਇੱਕ ਚੀਜ਼ ਹੈ ਇਹ ਨਾ, ਇਹ ਚੀਜ਼ ਮੈਂ ਅਗਰ ਮੈਨੂੰ ਮੌਕਾ ਮਿਲਿਆ ਮੈਂ ਸੀਐਮ ਸਾਹਿਬ ਨੂੰ ਪੁੱਛਣਾ ਚਾਹੂੰਗਾ, ਕਿਉਂਕਿ ਉਹਨਾਂ ਦਾ ਵੀ ਕਹਿਣਾ ਸੀ, ਆਈ ਥਿੰਕ ਜਦੋਂ ਮੇਰੀ ਬਹੁਤ ਟਾਈਮ ਪਹਿਲਾਂ ਉਹਨਾਂ ਦੀ, ਅੱਜ ਤੋਂ ਮਤਲਬ ਅੱਜ ਤੋਂ 3-4 ਸਾਲ ਪਹਿਲਾਂ ਜਦੋਂ ਮੈਂ ਮਿਲਿਆ ਸੀ ਉਹਨਾਂ ਨੂੰ, ਬਹੁਤ ਲੰਬੀ ਡਿਟੇਲ ਦੇ ਵਿੱਚ ਗੱਲ ਹੋਈ ਸੀ, ਆਈ ਡੋਂਟ ਨੋ ਜਾਂ ਤਾਂ ਉਹ ਭੁੱਲ ਗਏ ਜਾਂ ਉਹਨਾਂ ਨੂੰ ਯਾਦ ਹੈ ਜਾਂ ਹਲੇ ਨਹੀਂ ਦੱਸ ਰਹੇ, ਕਿਉਂਕਿ ਕਈ ਵਾਰੀ ਤੁਸੀਂ ਦੱਸ ਦਿੰਦੇ ਹੋ ਬਿਫੋਰ ਹੈਂਡ ਤਾਂ ਰੌਲਾ ਪੈ ਜਾਂਦਾ। ਦ ਪੁਆਇੰਟ ਵਾਜ ਜਦੋਂ ਇਹ ਇਸ਼ੂ ਚੱਕਿਆ ਗਿਆ ਸੀ, ਦ ਪੁਆਇੰਟ ਵਾਜ ਕਿ ਅਗਰ ਤੁਸੀਂ ਨਸ਼ਾ ਰੋਕ ਦਿਓਗੇ ਤੇ ਜਿਹੜੇ ਨਸ਼ੇੜੀ ਨੇ ਜਿਹੜੇ ਐਡਿਕਟਸ ਨੇ, ਨਸ਼ੇੜੀ ਨਾ ਕੋਈ ਮਤਲਬ ਵਰਡ ਦੂਸਰਾ, ਕਿ ਜਿਹਨਾਂ ਨੂੰ ਆਦਤ ਪੈ ਚੁੱਕੀ ਉਹ ਕਿੱਥੇ ਜਾਣਗੇ ਸੀ, ਉਹ ਕਿੱਥੇ ਜਾ, ਉਹਨਾਂ ਵਾਸਤੇ ਤੁਹਾਨੂੰ ਡੀ ਐਡਿਕਸ਼ਨ ਸੈਂਟਰ ਬਣਾਉਣੇ ਪੈਣਗੇ ਨਾ, ਸੋ ਵੇਅਰ ਆਰ ਦੋ, ਵੇਅਰ ਇਜ਼ ਦੈਟ ਥਿੰਗ, ਉਹ ਪ੍ਰੋਸੈਸ ਕਿੱਥੇ ਹੈ। ਸੋ ਇੱਦਾਂ ਹੈ, ਜਿਹੜੀ ਤੁਹਾਡੀ ਇਹ ਗੱਲ ਹੈਗੀ ਹੈ ਡਰੱਗ ਡੀ ਐਡਿਕਸ਼ਨ ਵਾਲੀ, ਸਭ ਤੋਂ ਵੱਡਾ ਜਿਹੜਾ ਚੈਲੰਜ ਇਸ ਵਕਤ ਚੱਲ ਰਿਹਾ ਡਰੱਗਸ ਦਾ, ਉਹਦੇ ਵਿੱਚ ਜਿੱਦਾਂ ਫੋਰਨ ਕੰਟਰੀਜ਼ ਨੇ ਅਮੈਰੀਕਾ ਕੈਲੀਫੋਰਨੀਆ ਦੇ ਵਿੱਚ ਜੇ ਦੇਖਿਆ ਜਾਵੇ, ਅਤੇ ਇਫ ਆਈ ਐਮ ਨੋਟ ਰੋਂਗ ਸ਼ਾਇਦ ਕੈਨੇਡਾ ਨੇ ਵੀ ਓਪਨ ਕਰਤਾ, ਥਾਈਲੈਂਡ ਨੇ ਓਪਨ ਕਰਤਾ, ਅਤੇ ਉੱਥੇ ਜਿਹੜੀਆਂ ਕੋਈ ਭੰਗ ਹੈ ਜਾਂ ਮਾਰੂਆਨਾ ਕਹਿੰਦੇ ਪ੍ਰੋਬਬਲੀ ਇੰਡੀਆ ਇਜ਼ ਆਲਸੋ ਗਰੋਇੰਗ ਐਟ ਦੈਟ ਪੇਸ ਐਂਡ ਮੇ ਬੀ ਫਿਊ ਈਅਰਸ ਡਾਊਨ ਦਾ ਲਾਈਨ ਆਪਾਂ ਨੂੰ ਵੀ ਉਹ ਚੀਜ਼ ਓਪਨ ਕਰਨੀ ਪਏਗੀ। ਠੀਕ ਹੈ, ਨਹੀਂ ਮੇਰਾ ਮਾਈ ਪੁਆਇੰਟ ਇਜ਼ ਕਿ ਅਗਰ ਅੱਜ ਇੱਕ ਐਡਿਕਟ ਹੈ, ਠੀਕ ਹੈ, ਉਸ ਨੂੰ ਉਸ ਇਹ ਤਾਂ ਹੈ ਨਹੀਂ ਕਿ ਅੱਜ ਤੁਸੀਂ ਨਸ਼ਾ ਬੰਦ ਕਰਤਾ ਉਹਨੂੰ ਨਸ਼ਾ ਨਹੀਂ ਮਿਲੂਗਾ ਤਾਂ ਫਿਰ ਉਹ ਕੀ ਕਰੂਗਾ, ਓਬਵੀਅਸਲੀ ਉਲਟੇ ਕੰਮ ਕਰੂਗਾ, ਕੁਛ ਨਾ ਕਿਤੇ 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 ਜਾਊਗਾ, ਅਗਰ ਜਦੋਂ ਡੀ ਐਡਿਕਸ਼ਨ ਦਾ ਟਾਈਮ ਆਊਗਾ ਜਾਂ ਜਦੋਂ ਵੈਦਰ ਆਊਟ ਹੋਊਗਾ ਉਹ, ਤੇ ਉਹ ਗਲਤ ਕੰਮ ਕਰੂਗਾ, ਠੀਕ ਹੈ, ਭੱਜੇਗਾ, ਘਰਦਿਆਂ ਨੂੰ ਦੁਖੀ ਕਰੂਗਾ, ਲੋਕਾਂ ਨੂੰ ਦੁਖੀ ਕਰੂਗਾ, ਜੋ ਵੀ ਕਰੇਗਾ, ਉਹਨੂੰ ਇੱਕ ਸੈਂਟਰ ਦੀ ਜ਼ਰੂਰਤ ਹੈ, ਰੀਹੈਬਿਟੇਸ਼ਨ ਸੈਂਟਰ ਦੀ ਜ਼ਰੂਰਤ ਹੈ, ਉਹ ਰੀਹੈਬਿਟੇਸ਼ਨ ਸੈਂਟਰ ਪਹਿਲਾਂ ਬਣਨੇ ਚਾਹੀਦੇ ਆ ਨਸ਼ਾ ਨੂੰ ਰੋਕਣ ਵਾਸਤੇ, ਸਹੀ ਤਾਂ ਵੇ ਆਊਟ ਆਹੀ ਹੈ। ਔਰ ਭਗਵੰਤ ਮਾਨ ਸਾਹਿਬ ਨੇ ਵੀ ਉਦੋਂ ਇਹੀ ਚੌਕ ਆਊਟ ਕੀਤਾ ਸੀ ਪਾਰਟੀ ਨਾਲ ਵੀ, ਜਦੋਂ ਮੈਂ ਉਦੋਂ ਉਹਨਾਂ ਨਾਲ ਉਸ ਦੌਰ ਦੇ ਵਿੱਚ ਗੱਲਾਂ ਹੁੰਦੀਆਂ ਸੀਗੀਆਂ, ਉਹ ਵੀ ਇਹੀ ਗੱਲ ਕਹਿੰਦੇ ਸੀਗੇ, ਲੇਕਿਨ ਮੈਨੂੰ ਇਸ ਬਜਟ ਦੇ ਵਿੱਚ, ਫਸਟ ਬਜਟ ਦੇ ਵਿੱਚ, ਇਸ ਸੈਸ਼ਨ ਦੇ ਵਿੱਚ, ਕਿਸੇ ਵੀ ਦੋਨੇ ਤਿੰਨੇ ਸੈਸ਼ਨ ਦੇ ਵਿੱਚ ਮੈਨੂੰ ਇਹਦਾ ਚਾਰਟ ਨਹੀਂ ਮਿਲਿਆ। ਤੁਹਾਡੀ ਕੋਈ ਗੱਲ ਹੋਈ ਹੋਵੇ? ਦੇਖੋ ਰੀਹੈਬਿਟੇਸ਼ਨ ਬਿਲਡਿੰਗਸ ਹੈਗੀਆਂ ਨੇ, ਕੁਛ ਰੀਹੈਬਿਟੇਸ਼ਨ ਸੈਂਟਰਸ ਬਹੁਤ ਅੱਛੇ ਚੱਲ ਰਹੇ ਨੇ, ਜੇਕਰ ਮੈਂ ਗੱਲ ਕਰਾਂ ਬਠਿੰਡੇ ਦੀ, ਬਠਿੰਡੇ ਦਾ ਰੀਹੈਬਿਟੇਸ਼ਨ ਸੈਂਟਰ ਬਹੁਤ ਵਧੀਆ ਚੱਲ ਰਿਹਾ, ਔਰ ਬਹੁਤ ਸਾਰੇ ਬੱਚੇ ਜਿਹੜੇ ਉੱਥੇ ਰਹਿ ਕੇ ਗਏ ਨੇ ਉਹਨਾਂ ਨੇ ਨਸ਼ਾ ਛੱਡਿਆ ਵੀ ਹੈ। ਓਕੇ, ਨੋ ਡਾਊਟ ਇਨਫਰਾਸਟ੍ਰਕਚਰ ਵਧਾਉਣ ਦੀ ਲੋੜ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਜੇ ਤੁਹਾਨੂੰ ਉਹਦੇ 'ਚ ਨਹੀਂ ਦਿਖਿਆ, ਤੁਹਾਨੂੰ ਨਹੀਂ ਲੱਗ ਰਿਹਾ, ਬਟ ਜਿਹੜੀ ਸਰਕਾਰ ਹੈ, ਸਰਕਾਰ ਨੇ, ਸਾਡੀ ਸਰਕਾਰ ਨੇ ਆ ਕੇ ਚੀਜ਼ਾਂ ਨੂੰ ਪਿੰਨ ਪੁਆਇੰਟ ਕਰਨਾ ਸ਼ੁਰੂ ਕੀਤਾ, ਸ਼ਾਇਦ ਤੁਸੀਂ ਇਹ ਨਹੀਂ ਜਾਣਦੇ ਵੀ ਜਿਹੜਾ ਇਹਨਾਂ ਦਾ ਮੈਡੀਸਿਨ ਸਪਲਾਈ ਦਾ ਸਿਸਟਮ ਸੀ, ਦੈਟ ਹੈਜ਼ ਬੀਨ ਇੰਪਰੂਵਡ। ਓਕੇ, ਜਿਹੜਾ ਐਡਮਿਸ਼ਨ ਵਾਲਾ ਸਿਸਟਮ ਸੀ, ਸਟਰੈਂਥ ਆਫ ਪੇਸ਼ੈਂਟਸ ਇਨ ਹੋਸਪਿਟਲ, ਉਹਨੂੰ ਮੋਨੀਟਰ ਕੀਤਾ ਜਾ ਰਿਹਾ ਵੀ ਉਹ ਹਾਈਐਸਟ ਪੀਕ ਲੋਡ 'ਤੇ ਆਪਾਂ ਚਲਾਈਏ। ਓਕੇ, ਠੀਕ ਹੈ,
ਉਹਨਾਂ ਸੈਂਟਰਸ ਤੇ ਵਿਜ਼ਿਟ ਕਰਾਈ ਜਾ ਰਹੀ ਹੈ ਐਮਐਲਏ ਦੀ। ਮੈਂ ਖੁਦ ਬਠਿੰਡਾ ਵਾਲਾ ਸੈਂਟਰ ਵਿਜ਼ਿਟ ਕਰਕੇ ਆਇਆ, ਉੱਥੇ ਦੇਖ ਕੇ ਆਇਆ ਵੀ ਕੀ ਜ਼ਰੂਰਤਾਂ ਨੇ, ਕਿੱਦਾਂ ਦਾ ਚੱਲ ਰਿਹਾ, ਕੀ ਬੈਨੀਫਿਟ ਮਿਲ ਰਹੇ ਹੈ, ਔਰ ਇੱਕ ਪ੍ਰਾਈਵੇਟ ਅਤੇ ਸਰਕਾਰੀ ਸੈਂਟਰ 'ਚ ਕੀ ਡਿਫਰੈਂਸ ਹੈ। ਅਸੀਂ ਬਹੁਤ ਬਰੀਕੀ 'ਚ ਜਿਹੜਾ ਤੁਹਾਡਾ ਤੁਸੀਂ ਮੁੱਦੇ ਦੀ ਗੱਲ ਕਰ ਰਹੇ ਹੋ, ਅਸੀਂ ਬਹੁਤ ਡੂੰਘਾਈ 'ਚ ਜਾ ਚੁੱਕੇ ਹਾਂ ਇਹਦੇ 'ਤੇ ਆਲਰੇਡੀ, ਅਤੇ ਜਿਹੜਾ ਪ੍ਰਾਈਵੇਟ ਸੈਂਟਰ ਹੁੰਦਾ ਉਹ ਕਿੱਦਾਂ ਟ੍ਰੀਟ ਕਰਦਾ ਹੈ ਅਤੇ ਸਰਕਾਰੀ ਸੈਂਟਰ ਕਿੱਦਾਂ ਟ੍ਰੀਟ ਕਰਦਾ ਹੈ। ਜਿਹੜੀ ਉਹ ਬਿਊਪਨ ਔਰ ਦਵਾਈ ਹੈਗੀ ਆ ਬਿਊਪਨ, ਉਹਦਾ ਕੀ ਅਸਰ ਹੈ ਇੱਕ ਨਸ਼ਾ ਲੈਣ ਵਾਲੇ 'ਤੇ, ਫਿਰ ਉਹ ਕਿਵੇਂ ਛਡਾਈ ਜਾਂਦੀ ਹੈ, ਹਰ ਛੋਟੇ ਛੋਟੇ ਐਸਪੈਕਟ। ਉਹ ਬੱਚਾ ਜਿਹਨੇ ਖੁਦ ਆਪਦੇ ਘਰ ਬੈਠੇ ਆਪਦਾ ਨਸ਼ਾ ਛੱਡਿਆ, ਚਿੱਟਾ ਛੱਡਿਆ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਨੇ, ਸਰਕਾਰ ਕੰਮ ਕਰ ਰਹੀ ਹੈ। ਸਰਕਾਰ ਨੂੰ ਆਏ ਨੂੰ ਹਜੇ ਸਿਰਫ 6 ਮਹੀਨੇ ਦਾ ਸਮਾਂ ਹੋਇਆ, ਤੁਸੀਂ ਸਮਾਂ ਦਿਓ। ਬਹੁਤ ਸਾਰੀ ਜਿਹੜੀ ਸੁਵਿਧਾਵਾਂ ਸੀਗੀਆਂ ਉਹ ਇਨਫਰਾਸਟ੍ਰਕਚਰ ਬਣਿਆ ਸੀ, ਪਰ ਉਹਦੇ 'ਤੇ ਡਾਕਟਰਸ ਨਹੀਂ ਆਏ। ਬਿਲਕੁਲ, ਬਹੁਤ ਸਾਰੇ ਇਸ਼ੂ ਸੀਗੇ, ਉਹ ਹੁਣ ਲਿਆਂਦੇ ਜਾ ਰਹੇ ਨੇ ਉਹਦੇ 'ਚ। ਸੀ, ਮੈਂ ਤੁਹਾਨੂੰ ਇੱਕ ਕੁਐਸਚਨ ਇਸ ਕਰਕੇ ਪੁੱਛਿਆ ਕਿ ਮੈਂ ਨਾ ਤੁਹਾਡੇ ਤੋਂ ਗੱਲ ਕਰਨ ਤੋਂ ਪਹਿਲਾਂ, ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਕਾਫੀ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਹਲਕੇ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਕੁਐਰੀਜ਼ ਨਿਕਲੀਆਂ ਉਹਨਾਂ ਦੀਆਂ, ਠੀਕ ਹੈ। ਕਈ ਲੋਕ ਮਤਲਬ ਈਵਨ ਤੁਸੀਂ ਮੰਨੋਗੇ ਯੂਥ ਨੇ ਜ਼ਿਆਦਾ ਪਾਰਟ ਲਿਆ, ਅਤੇ ਉਹਨਾਂ ਦੇ ਬਹੁਤ ਕੁਐਸਚਨ ਸੀਗੇ, ਪਹਿਲਾਂ ਨਹੀਂ ਹੁੰਦੇ ਸੀ, ਹੁਣ ਯੂਥ ਦੇ ਜ਼ਿਆਦਾ ਕੁਐਸਚਨ ਨੇ। ਜਾਂ ਤਾਂ ਤੁਸੀਂ ਇਹ ਕਹਿ ਲਓਗੇ ਉਹ ਜ਼ਿਆਦਾ ਜ਼ਿਆਦਾ ਉਹਨਾਂ ਨੂੰ ਉਮੀਦਾਂ ਨੇ ਤੁਹਾਡੇ ਤੋਂ, ਆਮ ਆਦਮੀ ਪਾਰਟੀ ਗੌਰਮੈਂਟ ਤੋਂ ਜਾਂ ਤੁਹਾਡੇ ਤੋਂ, ਜਾਂ ਉਹ ਹਤਾਸ਼ ਹੋ ਚੁੱਕੇ ਨੇ ਜਿਹੜੇ ਜਿਨ੍ਹਾਂ ਦੀ ਏਜ ਜ਼ਿਆਦਾ ਹੋ ਗਈ, ਜਾਂ ਉਹ ਹਤਾਸ਼ ਹੋ ਚੁੱਕੇ ਨੇ। ਦੋਨਾਂ 'ਚ ਕੋਈ ਇੱਕ ਕਾਰਨ ਤਾਂ ਹੈ, ਉਹ ਕੀ ਹੈ ਉਹ ਤੁਸੀਂ ਆਈ ਥਿੰਕ ਨੈਕਸਟ ਟਾਈਮ ਅਗਰ ਸਾਨੂੰ ਕੋਈ ਡੇਟਾ ਮਿਲੇਗਾ ਤੁਹਾਨੂੰ ਜ਼ਰੂਰ ਦੱਸਾਂਗੇ। ਇਹ ਜੇ ਦੋ ਡ੍ਰੀਮ ਪ੍ਰੋਜੈਕਟ ਜਿਹੜੇ ਤੁਸੀਂ ਆਪਦੇ ਹਲਕੇ ਵਾਸਤੇ ਕਰਨਾ ਚਾਹੁੰਦੇ ਹੋ, ਜਿਹਦੇ ਨਾਲ ਹਲਕੇ ਵਾਸਤੇ ਲੌਂਗ ਟਰਮ ਫਾਇਦਾ ਹੋਵੇ, ਸ਼ਾਰਟ ਟਰਮ ਨਹੀਂ, ਸ਼ਾਰਟ ਟਰਮ ਤਾਂ ਪੋਲੀਟਿਕਸ ਹੁੰਦੀ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਮੇਰੇ ਦਿਲ 'ਚ ਹੈ ਵੀ ਮੈਂ ਕੋਟ ਫਤਾ ਅਤੇ ਕੋਟ ਸ਼ਮੀਰ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਲਿਆ ਸਕਾਂ, ਚਾਹੇ ਉਹ ਕੋਈ ਵੱਡਾ ਫੂਡ ਪ੍ਰੋਸੈਸਿੰਗ ਪ੍ਰੋਜੈਕਟ ਹੋਵੇ, ਚਾਹੇ ਉਹ ਕੋਈ ਸਾਈਲੋ ਹੋਵੇ, ਚਾਹੇ ਕੋਈ ਗ੍ਰੇਨਰੀ ਹੋਵੇ, ਵੱਡਾ ਪ੍ਰੋਜੈਕਟ ਜਿਹਦੇ ਵਿੱਚ 100-200 ਬੰਦਿਆਂ ਨੂੰ ਰੋਜ਼ਗਾਰ ਮਿਲ ਸਕੇ, ਔਰ ਉੱਥੇ ਜਿਹੜੇ ਕਿਸਾਨਾਂ ਦੀ ਕੋਈ ਜਿਹੜੀ ਫਸਲ ਹੈ ਉਹ ਉੱਥੇ ਕੰਜ਼ਿਊਮ ਹੋ ਸਕੇ, ਸਟੋਰ ਹੋ ਸਕੇ, ਮੇ ਬੀ ਪ੍ਰੋਸੈਸ ਹੋ ਸਕੇ। ਇਹ ਇੱਕ ਡ੍ਰੀਮ ਪ੍ਰੋਜੈਕਟ ਹੈ, ਬਾਬਾ ਜੀ ਨੇ ਬਖਸ਼ਿਸ਼ ਕੀਤੀ ਅਤੇ ਉਹਨਾਂ ਦੇ ਸਮੇਂ 'ਚ ਜ਼ਰੂਰ ਕਰਾਂਗੇ। ਹੋਰ ਪ੍ਰੋਜੈਕਟ ਲਈ ਕਿ ਹਲੇ ਕੋਈ ਮੇਜਰ ਇਹ ਹੈ, ਇੱਕ ਸਾਡੇ ਇਲਾਕੇ ਦੇ ਵਿੱਚ ਪਥਰਾਲੇ ਵਾਲੇ ਪਾਸੇ ਜਿਹੜਾ ਨਾਲਾ ਹੈ ਉਹ ਸਾਡਾ ਹਰਿਆਣੇ ਬਾਰਡਰ 'ਤੇ ਜਾ ਕੇ ਬੰਦ ਹੋ ਜਾਂਦਾ, ਉੱਥੇ ਇੱਕ ਲੇਕ ਬਣ ਜਾਂਦੀ ਹੈ। ਉਹ ਸਾਲ 'ਚ ਹੁੰਦਾ ਤਾਂ ਇੰਸੀਡੈਂਟ 2-3 ਵਾਰੀ, 2-3 ਮਹੀਨੇ ਤੱਕ ਹੀ ਹੁੰਦਾ, ਬਟ ਉਹਨੂੰ ਵੀ ਕੇਟਰ ਕਰਨ ਦੀ ਲੋੜ ਹੈ, ਬਿਕੋਜ਼ ਉਹ ਸੀਵਰੇਜ, ਉਹ ਜਿਹੜਾ ਪਾਣੀ ਹੈ ਸੀਪੇਜ ਵਾਲਾ, ਜਦੋਂ ਉੱਥੇ ਜਾ ਕੇ ਇਕੱਠਾ ਹੋ ਜਾਂਦਾ ਉਹ ਪਰਕੂਲੇਟ ਕਰਕੇ ਜ਼ਮੀਨ 'ਚ ਗਰਾਊਂਡ ਵਾਟਰ ਨੂੰ ਡਿਸਟਰੋਏ ਕਰ ਰਿਹਾ। ਤਾਂ ਬਹੁਤ ਸਾਰੇ ਡਿਪਾਰਟਮੈਂਟਸ ਨਾਲ ਪਿਛਲੇ ਮਹੀਨੇ ਦੇ ਵਿੱਚ ਮੀਟਿੰਗਾਂ ਹੋਈਆਂ ਨੇ, ਤਾਂ ਉਹਨਾਂ ਡਿਪਾਰਟਮੈਂਟਸ ਦੀ ਮੂੰਹੋਂ ਮੈਨੂੰ ਕੋਈ ਅੱਛਾ ਸਲਿਊਸ਼ਨ ਮਿਲਿਆ ਨਹੀਂ। ਤਾਂ ਮੈਂ ਚਾਹਾਂਗਾ ਕਿ ਮੈਨੂੰ ਮੌਕਾ ਮਿਲੇ ਕਿਸੇ ਵੀ, ਚਾਹੇ ਮੈਨੂੰ ਕਿਸੇ ਬਾਹਰਲੇ ਕੰਟਰੀ ਤੋਂ, ਚਾਹੇ ਕਿਸੇ ਬਾਹਰਲੀ ਕਿਸੇ ਏਜੰਸੀ ਤੋਂ ਉੱਥੇ ਕੋਈ ਟੈਕਨੋਲੋਜੀ ਲਿਆ ਕੇ ਇੰਪਲੀਮੈਂਟ ਕਰਕੇ ਅਤੇ ਉਹ ਜਿਹੜੀ ਏਰੀਆ ਉਹ ਕਲੀਨ ਅਪ ਕੀਤਾ ਜਾ ਸਕੇ ਔਰ ਪਾਣੀ ਦਾ ਅਸਰ ਹੋ ਸਕੇ। ਅਗਰ ਕੋਈ ਸੁਣ ਰਿਹਾ, ਅਗਰ ਕਿਸੇ ਕੋਲ ਕੋਈ ਆਈਡੀਆ ਹੋਵੇ, ਆਈ ਓਕੇ ਵਿਦ ਦੈਟ, ਵੈਲਕਮ, ਮੇਰੇ ਨਾਲ ਸ਼ੇਅਰ ਕਰੋ। ਕੋਈ ਆਈਡੀਆ ਹੋ ਸਿੱਧਾ ਆ ਸਕਦੇ ਹੋ, ਆਈ ਥਿੰਕ ਮੈਂ ਆ ਕੇ ਦੇਖਿਆ ਕਿ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਤੁਸੀਂ ਮਿਲ ਸਕਦੇ ਹੋ। ਅਗਰ ਫਿਰ ਵੀ ਕੋਈ ਪ੍ਰੋਬਲਮ ਹੋਵੇ ਸਾਨੂੰ ਈਮੇਲ ਕਰੋ, ਵੀ ਵਿਲ ਪਾਸ ਔਨ, ਤੁਹਾਡਾ ਸਾਰਾ ਕੁਝ ਅਸੀਂ ਪਾਸ ਔਨ ਕਰਾਂਗੇ ਸਾਨੂੰ ਐਮਐਲਏ ਸਾਹਿਬ ਨੂੰ। ਤੁਹਾਡੇ ਹਲਕਾ ਦੇ ਵਿੱਚੋਂ ਦੋ ਕਾਫੀ ਸਾਰੇ ਉਹ ਨੇ, ਉਹਨਾਂ 'ਚੋਂ ਦੋ ਬੈਸਟ ਜਿਹੜੇ ਸੁਝਾਅ ਆ ਉਹ ਤੁਹਾਡੇ ਤੱਕ ਕਨਵੇ ਕਰਨਾ ਚਾਹੁੰਦਾ। ਇੱਕ ਯੂਥ ਨੇ, ਉਹਨਾਂ ਦਾ ਨਾਮ ਗੁਰਪ੍ਰੀਤ ਹੈ, ਠੀਕ ਹੈ, ਬਾਕੀ ਡਿਟੇਲਸ ਉਹਨਾਂ ਨੇ ਕਿਹਾ ਕਿ ਨਹੀਂ ਮੈਨੂੰ ਜ਼ਰੂਰਤ ਨਹੀਂ ਹੈ, ਤੁਸੀਂ ਸਿਰਫ ਇੰਨਾ ਕੁ ਦੇ ਦਿਓ, ਸਿਰਫ ਮੈਂ ਤੁਹਾਨੂੰ ਗੁਰਪ੍ਰੀਤ ਨਾਮ ਦੱਸ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਏਰੀਆ ਦੇ ਵਿੱਚ, ਇਸ ਏਰੀਆ ਦੇ ਵਿੱਚ ਇੱਕ ਚੀਜ਼ ਬਹੁਤ ਵਧੀਆ ਹੋ ਸਕਦੀ ਹੈ ਇਸ ਏਰੀਏ ਦੇ ਵਿੱਚ, ਕਿਉਂਕਿ ਐਜ਼ ਪਰ ਸਟੱਡੀਜ਼, ਉਹਨਾਂ ਨੇ, ਉਹਨਾਂ ਕੋਲ ਕੁਝ ਸਟੱਡੀਜ਼ ਵੀ ਹੈ, ਐਜ਼ ਪਰ ਸਟੱਡੀਜ਼, ਸੈਂਟਰ ਦੀ ਸਟੱਡੀਜ਼ ਨੇ, ਪਲੱਸ ਜੀਓਗ੍ਰਾਫਿਕ ਸਟੱਡੀਜ਼ ਵੀ ਨੇ, ਹੋਰ ਇਹਨਾਂ ਨੇ ਇੰਟਰਨੈਸ਼ਨਲ ਸਟੱਡੀਜ਼ ਵੀ, ਕਹਿੰਦੇ ਮੈਂ ਦੇਖ ਰਿਹਾ ਹਾਲੇ ਉਹਨਾਂ ਕੋਲ ਪੂਰਾ ਡੇਟਾ ਨਹੀਂ ਹੈ। ਉਹਨੇ ਕਿਹਾ ਗੁਰਪ੍ਰੀਤ ਜੀ ਨੇ ਕਿ ਸਾਡੇ ਏਰੀਆ ਦੇ ਵਿੱਚ ਦੋ ਚੀਜ਼ਾਂ ਬਹੁਤ ਅੱਛੀ ਲੱਗ ਸਕਦੀਆਂ ਨੇ। ਇੱਕ ਤਾਂ ਜਿਹੜੀ ਚਾਰਜਿੰਗ ਸਟੇਸ਼ਨ ਹੈ, ਪਾਵਰ ਚਾਰਜਿੰਗ ਸਟੇਸ਼ਨ ਹੈ ਕਾਰਜ ਵਾਸਤੇ, ਉਹ ਬਹੁਤ ਅੱਛਾ ਲੱਗ ਸਕਦਾ, ਕਿਉਂਕਿ ਇਹ ਏਰੀਆ ਸੀ, ਕਿਉਂਕਿ ਹਰਿਆਣਾ ਤੋਂ ਬਾਅਦ ਪੰਜਾਬ ਇੱਧਰੋਂ ਐਂਟਰ ਹੁੰਦਾ, ਇੱਕ ਤਾਂ ਇਹ ਏਰੀਆ ਵਾਸਤੇ, ਉਹ ਕਹਿ ਰਿਹਾ ਕਿ ਬਹੁਤ ਲੋਕ ਬਾਹਰੋਂ ਆਉਂਦੇ ਨੇ, ਉਹਨਾਂ ਵਾਸਤੇ ਅਗਰ ਲੱਗ ਜਾਏ ਇਹਦੇ ਵਾਸਤੇ, ਅਗਰ ਤੁਸੀਂ ਕੁਛ ਉਹਨਾਂ ਨੂੰ ਮਤਲਬ ਕੋਈ ਪ੍ਰੋਜੈਕਟਸ ਲਿਆ ਸਕੋ, ਕੋਈ ਸਪੈਸ਼ਲ ਕੋਈ ਗਵਰਨਮੈਂਟ ਵੀ ਨਹੀਂ ਕੁਛ ਕਰਾ ਸਕੋ ਆਪਣੇ ਏਰੀਆ ਵਾਸਤੇ, ਇੱਕ ਤਾਂ ਉਹ ਉਸ ਉਹਨਾਂ ਨੇ ਕਿਹਾ।
एक संदीप जी ने, संदीप सी उन्होंने नाम शायद, संदीप ने, उन्होंने मैं ये कही कि एक ना इधरले साइड से वैसे तो दो लग चुके हैं इस एरिया होर ज्यादा लग सकते हैं जोड़ा बायोफ्यूल बन रहा है बायोफ्यूल क्योंकि उन्होंने मैंने वो भी दिखाया कि सेंटर ने पास करता है एरिया बायोफ्यूल तो पास है शायद तुम तुम्हें भी शायद स्टडी की होगी वो कहते हैं असं अगर करना चाहते हैं सानू नहीं पता कि असं किवें करना है की कर सकते हैं किस तरह प्लांट लगा सकते हैं क्योंकि प्लांट्स तो मिल रहे हैं ऑनलाइन जाके देखते हैं उन्होंने मैंने वीडियो दिखाई क्योंकि आ देखो जी बहुत सारे प्लांट्स मिल रहे हैं लगाने के लिए सानू नहीं पता सानू सबसिडी मिलेगी की मिलेगी किन्नी मिलेगी नहीं पता किसे और उन्होंने तो यह भी कहा कि आई डोंट नो सही है या गलत है ठीक है क्वेश्चन है वो कहते जी असं जाके किसी ऑफिसर को पूछते हैं अफसर को पूछते हैं तो उन्होंने आपको नहीं पता क्या उन्होंने तो गलत अफसर की एज है यार कंपनियां आपको पूछ लो आप ही दस देंगे कितनी सब्सिडी वेरी ट्रू वेरी ट्रू ठीक है सो वो चैलेंजेस ने वो कहते जी इस तरह के चैलेंज अगर ऑफिसर जो ब्यूरोक्रेसी का चैलेंज है ना कहते ठीक होना चाहिए वो बहुत कुछ करना चाहते हैं एक ने कहा जी मैं होर भी दिक्कत होया तो जस्ट वैसे ही दस देना एक कहते जी असं टाइल फैक्ट्री लगाना चाहते हैं जी वेस्ट न बनते प्लास्टिक वेस्ट नाल टाइल बन गई ने वो फैक्ट्री लगा कहते उन्होंने सू सबसिडी करवा देने इस एरिया अपने बहुत चल जाए इट्स अ वेरी गुड आई थिंक इट्स अ वेरी गुड प्लान वेरी गुड प्लान इफ यू कैन डू दैट ओना वास्ते आई थिंक ओना वो चाहते हैं अगर तुम वेरी गुड सजेशन देखो पावर चार्जिंग स्टेशन का नो डाउट बनने चाहिए आने वाले समय बनने थोड़े ना वादा करते हैं अच्छ इस मंच तो भी पावर चार्जिंग स्टेशन एक अच्छा विद हाई कपैसिटी एंड गुड नंबर ऑफ चार्जिंग पॉइंट्स ਤੁਹਾਨੂੰ ਅਸੀਂ ਆਪਦੇ ਹਲਕੇ ਦੇ ਵਿੱਚ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਦੇਵਾਂਗੇ ਵਾਓ ਠੀਕ ਹੈ ਨੰਬਰ 1 ਨੰਬਰ 2 ਇਜ਼ ਜਿਹੜਾ ਬਾਇਓਫਿਊਲ ਵਾਲਾ ਕਨਸੈਪਟ ਹੈ ਬਾਇਓਫਿਊਲ ਵਾਲਾ ਕਨਸੈਪਟ ਬੜੇ ਟਿਪੀਕਲ ਚੀਜ਼ ਹੈ ਨਵਾਂ ਇੰਟਰੋਡਿਊਸ ਹੋਇਆ ਹੋਇਆ ਔਰ ਮੇਰੇ ਸ਼ਾਇਦ ਇਫ ਆਈ ਐਮ ਨੋਟ ਰੋਂਗ ਇਹ ਇੱਕ ਟੈਕਨੀਕਲ ਸਬਜੈਕਟ ਹੈ ਜਿਹਦੇ ਤੇ ਫਾਈਨੈਂਸ਼ੀਅਲ ਵਾਇਬਿਲਿਟੀ ਕੈਲਕੂਲੇਟ ਹੋਣੀ ਬਹੁਤ ਜ਼ਰੂਰੀ ਹੈ ਇੱਦਾਂ ਨਾ ਹੋਵੇ ਵੀ ਸਾਡੇ ਨੌਜਵਾਨ ਇਹੋ ਜਿਹੇ ਪ੍ਰੋਜੈਕਟ ਨੂੰ ਲਾ ਬੈਠਣ ਜਿਹਦੀ ਫਾਈਨੈਂਸ਼ੀਅਲ ਵਾਇਬਿਲਿਟੀ ਹੋਵੇ ਨਾ ਔਰ ਕੱਲ ਨੂੰ ਉਹਨਾਂ ਨੂੰ ਕੋਈ ਝਟਕਾ ਪਵੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਡਿਫਰ ਕਰੂੰਗਾ ਇਸ ਓਪੀਨੀਅਨ 'ਤੇ ਬਿਕੋਜ਼ ਨਵੀਆਂ ਟੈਕਨੋਲੋਜੀਜ਼ ਆਉਂਦੀਆਂ ਤਾਂ ਬਹੁਤ ਨੇ ਬਟ ਉਹ ਇੰਪਲੀਮੈਂਟ ਹੁੰਦੇ ਹੁੰਦੇ ਤੱਕ ਕਈ ਵਾਰੀ ਡਾਈ ਡਾਊਨ ਵੀ ਕਰ ਜਾਂਦੀਆਂ ਨੇ ਸਰਕਾਰ ਜ਼ਰੂਰ ਕਹਿ ਰਹੀ ਹੈ ਗਵਰਨਮੈਂਟ ਆਫ ਇੰਡੀਆ ਇਹ ਕਹਿੰਦੀ ਹੈ ਵੀ ਅਸੀਂ ਪੈਟਰੋਲ ਦੇ ਵਿੱਚ 30% ਤੱਕ ਇਥਨੋਲ ਮਿਕਸ ਕਰ ਦੇਣਾ ਬਟ ਉਹ ਚੀਜ਼ ਕਿਵੇਂ ਹੋ ਪਾਉਂਦੀ ਹੈ ਕਿੱਦਾਂ ਹੋਊਗੀ ਸਕੇਲੇਬਿਲਿਟੀ ਤੇ ਬਹੁਤ ਡਿਪੈਂਡ ਕਰਦੀ ਹੈ ਬੱਚਿਆਂ ਨੂੰ ਨਵੀਆਂ ਚੀਜ਼ਾਂ ਨੌਜਵਾਨਾਂ ਨੂੰ ਦੇਖ ਕੇ ਲੱਗਦਾ ਵੀ ਹਾਂ ਯਾਰ ਇਹ ਬਹੁਤ ਅੱਛੀ ਚੀਜ਼ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ ਵੀ ਇੰਪਲੀਮੈਂਟ ਹੋਣ ਵਾਲੀ ਹੈ ਬਟ ਹੁਣ ਤੁਸੀਂ ਦੇਖੋਗੇ ਤਾਂ ਇਥਨੋਲ ਪਲਾਂਟ ਤਾਂ 150-150 ਕਰੋੜ ਦੇ ਲੱਗ ਰਹੇ ਨੇ ਬਿਲਕੁਲ ਬਹੁਤ ਵੱਡੇ ਪਲਾਂਟ ਉਹਦੀ ਸਕੇਲੇਬਿਲਿਟੀ ਬਹੁਤ ਜ਼ਿਆਦਾ ਹਾਈ ਹੈ ਬਿਲਕੁਲ ਅਤੇ ਆਪਾਂ ਅੱਜ ਇਥਨੋਲ ਪਲਾਂਟ ਲਾ ਲਈਏ ਅਤੇ ਕੱਲ੍ਹ ਨੂੰ ਉਹਦੀ ਮਾਰਕੀਟਿੰਗ ਕਰਨੀ ਔਖੀ ਹੋ ਜਾਵੇ ਵੀ ਅੱਜ ਛੋਟੇ ਵਾਲਾ ਵੈਂਡਰ ਮੇ ਬੀ 1000 ਲੀਟਰ ਬਣਾ ਰਿਹਾ ਤੇ ਉਧਰ 10,000 ਗੈਲਨ ਬਣ ਰਹੇ ਹੋਣ ਮਾਸ ਪ੍ਰੋਡਕਸ਼ਨ ਦੇ ਵਿੱਚ ਤੇ ਉਹਦੇ ਚ ਰੇਟ ਦਾ ਫਰਕ ਆ ਜੇ ਤਾਂ ਉਹਦਾ ਕੋਈ ਫਾਇਦਾ ਨਹੀਂ ਸੋ ਮੈਂ ਤੁਹਾਨੂੰ ਕਨਵੇ ਕੀਤਾ ਸਰ ਤੁਸੀਂ ਦੇਖੋ ਅਗਰ ਅਗਰ ਇਫ ਦੇਰ ਇਜ਼ ਅ ਵਾਇਬਿਲਿਟੀ ਅਗਰ ਤੁਸੀਂ ਕੁਝ ਕਰ ਸਕਦੇ ਹੋ ਇਟ ਇਜ਼ ਅ ਵੈਰੀ ਗੁੱਡ ਸੁਜੈਸ਼ਨ ਪ੍ਰੋਬਬਲੀ ਇਹਦੇ ਤੇ ਰਿਸਰਚ ਕਰਕੇ ਕੁਛ ਨਾ ਕੁਛ ਕੱਢ ਕੇ ਲਿਆਵਾਂਗੇ ਪਲੱਸ ਤੁਸੀਂ ਗੱਲ ਕਰ ਰਹੇ ਸੀ ਜਿਹੜੀ ਤੀਸਰਾ ਸੀਗਾ ਪ੍ਰੋਡਕਟ ਬਣਾਏ ਜਾਣ ਰਾਦਰ ਮੈਂ ਰੀਸੈਂਟਲੀ ਇੱਕ ਟ੍ਰੀ ਗਾਰਡ ਦੇਖ ਕੇ ਆਇਆ ਸੇਮ ਮਟੀਰੀਅਲ ਦਾ ਦੈਟ ਇਜ਼ ਅ ਵੈਰੀ ਗੁੱਡ ਕਨਸੈਪਟ ਮੇ ਬੀ ਸਮਬਡੀ ਇਫ ਇਜ਼ ਇੰਟਰਸਟਡ ਕੋਈ ਸੈਂਟਰ ਆਪਾਂ ਕੁਝ ਇਸ ਤਰ੍ਹਾਂ ਦਾ ਕੋਈ ਸੈਂਟਰ ਵੈਸੇ ਤਾਂ ਇਸ ਤਰ੍ਹਾਂ ਦਾ ਕੁਝ ਲੈ ਕੇ ਆਈਏ ਸਰ ਕਿਉਂਕਿ ਦੇਖੋ ਪੁਰਾਣੀਆਂ ਚੀਜ਼ਾਂ ਤਾਂ ਉਹੀ ਆ ਰਹੀਆਂ ਨਾਲੀਆਂ ਗਲੀਆਂ ਉਹ ਸਾਰਾ ਕੁਝ ਤਾਂ ਬਹੁਤ ਪੁਰਾਣਾ ਹੋ ਗਿਆ ਕੁਛ ਨਿਆ ਖਾਸ ਕਰ ਤੁਹਾਡੇ ਵਰਗੇ ਜਿਹੜੇ ਯੂਥ ਕੈਂਡੀਡੇਟਸ ਨੇ ਯੂਥ MLAs ਨੇ ਜਿਹੜੇ ਇਸ ਤਰ੍ਹਾਂ ਦੇ ਮਤਲਬ ਪੜ੍ਹੇ ਲਿਖੇ MLAs ਨੇ ਪਹਿਲੀ ਵਾਰੀ ਸ਼ਾਇਦ ਇੰਨੇ ਜ਼ਿਆਦਾ ਪੜ੍ਹੇ ਲਿਖੇ MLAs ਮਿਲੇ ਹੋਣਗੇ ਪੰਜਾਬ ਨੂੰ ਇੱਕੋ ਵਾਰੀ 'ਚ ਠੀਕ ਹੈ ਅਗਰ ਉਹ ਇਹ ਚੀਜ਼ ਆਈ ਥਿੰਕ ਤੁਹਾਡੇ ਤੋਂ ਐਕਸਪੈਕਟ ਕਰਾਂਗੇ ਜੀ ਨੌਜਵਾਨਾਂ ਵਾਸਤੇ ਕੰਮ ਕਰਨਾ ਔਰ ਮੌਕਾ ਮਿਲੂਗਾ ਉਹਨਾਂ ਨੂੰ ਗਾਈਡ ਵੀ ਕਰਾਂਗੇ ਉਹਨਾਂ ਲਈ ਜਿਹੜੀਆਂ ਸੁਵਿਧਾਵਾਂ ਮੁਹੱਈਆ ਵੀ ਕਰਾਵਾਂਗੇ ਹੁਣ ਲਾਸਟ ਬਿਲਕੁਲ ਗੁਜਰਾਤ ਜਾ ਕੇ ਆਏ ਹੋ ਬਿਲਕੁਲ
ਕਿਹਜਾ ਲੱਗਿਆ ਸਰ? ਕਿਉਂਕਿ ਤੁਸੀਂ ਗੁਜਰਾਤ ਵਾਸਤੇ ਕਰਕੇ ਕਹਿ ਰਹੇ ਕਿਉਂਕਿ ਇਹਨਾਂ ਨੇ ਸਾਨੂੰ ਇਹਨਾਂ ਨੇ ਇੰਟਰਵਿਊ ਸਾਨੂੰ 3 ਦਿਨ ਲੇਟ ਕਰਤੇ, 3 ਦਿਨ ਪਹਿਲਾਂ ਦਾ ਟਾਈਮ ਸੀ। ਗੁਜਰਾਤ ਜਾ ਕੇ ਆਏ ਜੀ, ਗੁਜਰਾਤ ਬਹੁਤ ਅੱਛਾ ਮਾਹੌਲ ਹੈ। ਗੁਜਰਾਤ ਦੇ ਵਿੱਚ ਗੁਜਰਾਤੀ ਲੋਕ ਪਿਛਲੇ 27 ਸਾਲ ਤੋਂ ਲਗਭਗ ਬੀਜੇਪੀ ਦੀ ਸਰਕਾਰ ਹੰਡਾ ਰਹੇ ਸੀ, ਤਾਂ ਜਦੋਂ ਜਾ ਕੇ ਉਹਨਾਂ ਨਾਲ ਗੱਲ ਕੀਤੀ ਤੇ ਬਹੁਤ ਸਾਰੇ ਲੋਕ ਬਦਲਾਵ ਦੀ ਗੱਲ ਕਰ ਰਹੇ ਸੀ ਔਰ ਉਹਨਾਂ ਨੂੰ ਸਮਝ ਆ ਗਿਆ ਵੀ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਕੰਮ ਕਰਦੀ ਹੈ ਔਰ ਕੀ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਬਦਲਾਵ ਦੀ ਲਹਿਰ ਲਿਆਂਦੀ ਹੈ ਔਰ ਇੱਕ ਮਾਹੌਲ ਬਦਲ ਕੇ ਰੱਖਤਾ ਹੈ ਦਫ਼ਤਰਾਂ ਦਾ, ਸਰਕਾਰੀ ਅਦਾਰਿਆਂ ਦਾ, ਜਿੱਥੇ ਆਮ ਲੋਕਾਂ ਨੂੰ ਜਾ ਕੇ ਉਹਨਾਂ ਦੇ ਕੰਮ ਸੌਖੇ ਹੋ ਗਏ। ਗੁਜਰਾਤ ਗਏ, ਲੱਗਿਆ ਕਿ ਤੁਹਾਨੂੰ ਮਤਲਬ ਕੁਛ ਡਿਫਿਕਲਟੀ ਆਈ ਕਿ ਹਾਂ ਵੀ ਲੈਂਗੁਏਜ ਬੈਰੀਅਰ, ਕਿਵੇਂ ਗੱਲਬਾਤ ਕੀਤੀ, ਕਿਵੇਂ ਕਨਵੇ ਕੀਤਾ ਤੁਸੀਂ? ਲੈਂਗੁਏਜ ਬੈਰੀਅਰ ਦੀ ਲੱਗਿਆ ਨਹੀਂ ਬਿਲਕੁਲ ਵੀ, ਉੱਥੇ ਸਭ ਲੋਕ ਹਿੰਦੀ ਸਮਝਦੇ ਹੈ ਅਤੇ ਦੂਸਰੀ ਗੱਲ ਥੋੜ੍ਹੀ ਬਹੁਤ ਗੁਜਰਾਤੀ ਵੀ ਆਉਂਦੀ ਹੈ। ਮੇਰਾ ਪਿਛੋਕੜ ਗੁਜਰਾਤ ਦਾ ਰਿਹਾ, ਮੈਂ ਸੈਕਿੰਡ ਐਂਡ ਥਰਡ ਕਲਾਸ ਆਪਣੀ ਅਹਿਮਦਾਬਾਦ ਤੋਂ ਕੀਤੀ ਸੀ। ਓਕੇ। ਅਤੇ ਫੋਰਥ ਐਂਡ ਫਿਫਥ ਮੈਂ ਕੀਤੀ ਸੀ ਬੜੌਦਾ ਤੋਂ। ਸੋ ਆਈ ਹੈਵ ਕੈਂਪੇਨ ਮੰਗ ਲੈਣਾ ਚਾਹੀਦਾ ਸੀ ਕਿ ਸ਼ਿਵਰੇਂਦਰ ਤੋਂ ਕੈਂਪੇਨ। ਨਹੀਂ, ਮੇਰੀ ਡਿਊਟੀ ਲੱਗੀ ਹੈ, ਮੈਂ ਜ਼ਰੂਰ ਜਾਵਾਂਗਾ ਆਪਣੀ ਡਿਊਟੀ 'ਤੇ। ਕਿੰਨੀਆਂ ਸੀਟਾਂ ਆ ਰਹੀਆਂ ਸਰ ਉੱਥੋਂ? ਸੀਟਾਂ ਦਾ ਨੰਬਰ ਤਾਂ ਕਾਫੀ ਅੱਛਾ ਹੋਏਗਾ ਆਉਣ ਵਾਲੇ ਸਮੇਂ 'ਚ, ਤੁਸੀਂ ਡੇਟਾ ਅਨਾਊਂਸ ਹੋਣ ਦਿਓ, ਇਹ ਨੰਬਰ ਵੀ ਜਲਦੀ ਡਬਲ ਹੋ ਜਾਏਗਾ। ਉਮੀਦ ਹੈ ਸਰਕਾਰ ਬਣਨ ਦੀ? ਬਿਲਕੁਲ ਬਿਲਕੁਲ ਉਮੀਦ ਹੈ, ਉਮੀਦ ਕਰਦੇ ਹਾਂ ਵੀ। ਉਮੀਦ ਹੈ ਪੱਕਾ ਹੀ ਹੈ, ਸ਼ੋਰ ਸ਼ਾਟ ਹੈ ਜਾਂ ਨਹੀਂ ਹਲੇ ਕੁਛ ਪਤਾ ਨਹੀਂ। ਦੇਖੋ ਅੱਛਾ ਅੱਛਾ ਰੁਝਾਨ ਹੈ, ਲੋਕ ਸਾਨੂੰ ਸੁਣ ਰਹੇ ਨੇ, ਲੋਕ ਸਾਡੇ ਨਾਲ ਡਾਇਲੋਗ ਕਰ ਰਹੇ ਨੇ, ਲੋਕ ਸਾਡੇ ਨਾਲ ਗੱਲ ਕਰਦੇ ਨੇ। ਉੱਥੋਂ ਦਾ ਮਾਹੌਲ ਟੋਟਲੀ ਡਿਫਰੈਂਟ ਹੈ, ਬੜੇ ਬੜੇ ਅਗਾਂਹ ਵਧੂ ਲੋਕ ਨੇ, ਉਹ ਤੁਹਾਡੇ ਨਾਲ ਚਾਹੇ ਉਹ ਬੀਜੇਪੀ ਦਾ ਬੰਦਾ ਹੋਊਗਾ। ਅਸੀਂ ਉੱਥੇ ਇੱਕ ਪਬਲਿਕ ਪਲੇਸ ਸੀ, ਉੱਥੇ ਜਾ ਕੇ ਬੰਦਿਆਂ ਨੇ ਦੇਖਿਆ ਜਦੋਂ ਪੱਗਾਂ ਪੁੱਗਾਂ ਬੰਨੀਆਂ, ਉਹ ਕਹਿੰਦੇ ਭਾਈ ਸਾਹਿਬ ਆਪ ਪੰਜਾਬ 'ਚ ਆਏ? ਮੈਂ ਕਿਹਾ ਹਾਂ ਜੀ ਪੰਜਾਬ 'ਚ ਆਏ ਹਾਂ। ਉਹ ਕਹਿੰਦੇ ਹਮ ਬੀਜੇਪੀ 'ਚ ਆਏ। ਅਸੀਂ ਤਾਂ ਖੜਾ ਲਿਆ ਉਹਨੂੰ, ਕਿਹਾ ਭਾਈ ਗੱਲ ਸੁਣ ਸਾਡੀ, ਅਤੇ ਤੂੰ ਸਾਡੇ ਕੋਲ ਚੱਲ ਪੰਜਾਬ, ਤੈਨੂੰ ਦਿਖਾਈਏ। ਡਿਸਪਾਈਟ ਬੀਂਗ ਫਰੋਮ ਬੀਜੇਪੀ, ਹੀ ਵਾਸ ਸੋ ਕਰਟੀਅਸ ਐਂਡ ਡਾਊਨ ਟੂ ਅਰਥ ਦੈਟ ਹੀ ਹੈਡ ਅ ਡਾਇਲੋਗ ਵਿਦ ਅਸ। ਆਪਣੇ ਕੋਲ ਨਹੀਂ, ਮਤਲਬ ਪੰਜਾਬ ਦੇ ਵਿੱਚ ਹੋਰ ਮਾਹੌਲ? ਹਾਂ, ਆਪਣੇ ਜਿਵੇਂ ਆਪਣੇ ਦੂਜੀ ਪਾਰਟੀ ਵਾਲਾ ਪਰਾਂ ਦੀ ਹੋ ਕੇ ਲੰਘਦਾ ਜਾਂ ਮੂੰਹ ਪਰੇ ਕਰ ਲੈਂਦਾ ਜਾਂ ਮੁੱਛ ਨੂੰ ਵਾਟਰ ਦੇ ਲੈਂਦਾ, ਨਾ ਹੀ ਵਿਲ ਕਮ ਐਂਡ ਟਾਕ ਟੂ ਯੂ। ਵੈਸੇ ਹਮ ਬੀਜੇਪੀ ਕੇ ਵਰਕਰ ਹੈ, ਕਾਰਜਕਰਤਾ ਹੈ, ਮੈਂ ਜ਼ਿਲ੍ਹਾ ਪ੍ਰਧਾਨ ਹੂੰ, ਐਸੇ ਹੂੰ, ਹੀ ਵਿਲ ਕਮ ਐਂਡ ਟਾਕ ਟੂ ਯੂ। ਡੀਸੈਂਸੀ ਹੈ, ਡੀਸੈਂਸੀ। ਖਾਣਾ ਕਿਹੋ ਜਿਹਾ ਲੱਗਿਆ ਉੱਥੋਂ? ਠੀਕ ਹੈ, ਮਜ਼ਾ ਆਇਆ। ਠੀਕ। ਔਰ ਪੰਜਾਬ ਦਾ ਖਾਣਾ ਕੀ ਚੱਲ ਰਿਹਾ ਅੱਜ ਕੱਲ੍ਹ? ਕਿਉਂਕਿ ਲਾਸਟ ਟਾਈਮ ਤੁਸੀਂ ਮੈਨੂੰ ਕਿਹਾ ਸੀ ਕਿ ਨੈਕਸਟ ਟਾਈਮ ਤੁਸੀਂ ਆਓਗੇ ਤਾਂ ਮੈਂ ਚਿਕਨ ਬਣਾ ਕੇ ਖਵਾਉਂਗਾ। ਖਵਾ ਦੇਵਾਂਗੇ, ਮੋਸਟ ਵੈਲਕਮ। ਬਣਾ ਰਹੇ ਹੋਣੀਆਂ, ਟਾਈਮ ਮਿਲਦਾ? ਟਾਈਮ ਅੱਜ ਕੱਲ੍ਹ ਘੱਟ ਟਾਈਮ ਲੱਗਦਾ ਜੀ, ਤੁਹਾਨੂੰ ਪਤਾ ਕੁਕਿੰਗ ਦਾ ਸ਼ੌਂਕ ਤਾਂ ਬਹੁਤ ਹੈ, ਬਟ ਰੁਝੇਵੇਂ ਇਸ ਤਰ੍ਹਾਂ ਹੋਏ ਵੇ ਨੇ ਵੀ ਨਹੀਂ ਕਰ ਪਾਉਂਦਾ। ਆਓ ਤੁਸੀਂ ਚੰਡੀਗੜ੍ਹ ਆਓ ਮੇਰੇ ਕੋਲ। ਕੋਈ ਗੱਲ ਨਹੀਂ ਸਰ, ਤੁਸੀਂ ਬੁਲਾਓ ਅਸੀਂ ਜ਼ਰੂਰ ਆਵਾਂਗੇ। ਮੋਸਟ ਵੈਲਕਮ। ਨੈਕਸਟ ਟਾਈਮ ਕੋਈ ਅਚੀਵਮੈਂਟ, ਸਮਥਿੰਗ ਨਿਊ ਕੁਛ ਕਰੋ ਸਰ, ਫਿਰ ਨੈਕਸਟ ਟਾਈਮ ਵਿਲ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਉਸ ਚੀਜ਼ ਦੇ ਉੱਪਰ। ਬਿਲਕੁਲ ਬਿਲਕੁਲ, ਠੀਕ ਹੈ, ਬਿਲਕੁਲ। ਹੋਰ ਸਰ, ਥੈਂਕ ਯੂ, ਥੈਂਕਸ ਲੋਟ ਜੀ, ਥੈਂਕ ਯੂ ਸੋ ਮਚ ਜੀ, ਸਾਰੇ ਸਰੋਤਿਆਂ ਨੂੰ ਥੈਂਕ ਯੂ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਓਕੇ, ਸੋ ਇਹ ਸੀ ਇੰਜੀਨੀਅਰ ਅਮਿਤ ਰਤਨ ਕੋਟਫੱਤਾ। ਕਿਹੋ ਜਿਹੀ ਲੱਗੀ ਇਹ ਕੋਨਵਰਸੇਸ਼ਨ? ਬਹੁਤ ਹੀ ਸਿੰਪਲ ਜਿਹੇ ਬੰਦੇ ਨੇ ਯਾਰ, ਮੈਨੂੰ ਤਾਂ ਵਧੀਆ ਲੱਗੇ। ਠੀਕ ਹੈ, ਅਗਲੀ ਵਾਰੀ ਇਹਨਾਂ ਵਾਸਤੇ ਬਹੁਤ ਸਵਾਲ ਹੋਣਗੇ। ਅਗਰ ਤੁਸੀਂ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ, ਕੋਈ ਸਵਾਲ ਹੈ ਤੁਹਾਡੇ ਕੋਲ ਇਹਨਾਂ ਵਾਸਤੇ ਸਾਡੇ ਨੈਕਸਟ ਸੈਸ਼ਨ ਵਾਸਤੇ, ਤੁਸੀਂ ਜਦੋਂ ਕਹੋਗੇ ਤੁਸੀਂ ਸਾਨੂੰ ਸਵਾਲ ਭੇਜੋ, ਕਮੈਂਟਸ ਦੇ ਵਿੱਚ ਦਿਓ। ਜਦੋਂ ਕਹੋਗੇ ਦੁਬਾਰਾ ਪਕੜਾਂਗੇ ਇਹਨਾਂ ਨੂੰ, ਦੁਬਾਰਾ ਇਹਨਾਂ ਨਾਲ ਗੱਲਬਾਤ ਕਰਾਂਗੇ, ਦੁਬਾਰਾ ਪੁੱਛਾਂਗੇ। ਇਹ ਇੱਕ ਜਸਟ ਇੰਟਰੋਡਕਟਰੀ, ਇੱਕ ਛੋਟੀ ਜਿਹੀ ਕਨਵਰਸੇਸ਼ਨ ਸੀ, ਕੋਈ ਇੰਟਰਵਿਊ ਨਹੀਂ ਸੀ, ਕੋਈ ਪੋਲੀਟੀਕਲ ਸਿਸਟਮ ਨਹੀਂ ਸੀ। ਜਾਣਨਾ ਚਾਹੁੰਦੇ ਸੀ ਕਿ ਹੈ ਕੌਣ, ਕਿਹੋ ਜਿਹੇ ਨੇ, ਕਿਹੋ ਜਿਹਾ ਲੱਗਿਆ, ਜ਼ਰੂਰ ਦੱਸਿਆ ਜੀ। ਥੈਂਕਸ ਲੋਟ, ਹੈਵ ਅ ਨਾਈਸ ਡੇ, ਬਾਏ ਬਾਏ।